ਸਹੀ ਰਾਹ ਦਾ ਮਤਲਬ ਕੀ ਉਹ ਕੋਈ ਨਹੀਂ ਸਿਮਰ ਉਹ ਬਾਈ ਤਾਂ ਕਹਿੰਦਾ ਮੈਂ ਨਾ ਚੌੜ ਵਾਲੀ ਕਰਦਾ ਤਾਂ ਕਰਕੇ ਕਹਿਤਾ ਤੈਨੂੰ ਚੱਲ ਠੀਕ ਹੈ ਅਨਮੋਲ ਅੱਜ ਤੇਰੀ ਵਿਆਹ ਦੀ ਪਹਿਲੀ ਰਾਤ ਆ ਫਿਰ ਕਹੇਗਾ ਵੀਰ ਅਤੇ ਭਾਬੀ ਡਿਸਟਰਬ ਕਰੀਗੇ ਤੁਸੀਂ ਕਰੋ ਇੰਜੋਏ ਤੇ ਅਸੀਂ ਜਾਂਦੇ ਹਾਂ हाँ सही कह रही है वैशाली असि चले ते तुसी करो गल्ला कोई गल नहीं भाई बैठ जांदे आगे जी और सब्जी जी रही है नहीं है मैं तेनु आए कहदा सी वी अनमोल किथे हैगा ले दसो मेनू केड़ा हो दस के जांदागा इत्थे फिरदा हो गेड़े कढ़दा नाले ना उहने सारे पिंड च अपनी बेइज्जती करा दी मैं दस की लेना गा थोड़ा भरा जी मर्जी करो मां बाप मर गए साढ़े गल स्यापा पा गए भी सांभ भी चलो सारी उम्र वादू दी रोटियां खाई जांदा बिल्ला बैठा आ मुंडा जा हले तक नहीं आया हैगा नहीं नु आई नहीं पता वे घरे कोई काम करना हुंदा बंदे ने ओ तेरी चंबलाया होया इह मेरा चंबलाया होया भरा तां थोड़ा ही आ जदों कुछ कहां पूरे अग्गे होके रोक लैनी है आ गया सुंदरा भाभी मैनु भुख जी लगी पी आ रोटी पा दो हाँ पा दे लंगर इतने लंगर हाँ खो रखे ना जो जी करता है रोटियां पा दो रोटियां पा दो काम करना नहीं कोई सारा दिन तो नशे च रहेगा जो नशा ले आएगा उदो रोटियां मंगन लग जाता भाभी रोटी पा दो ना बेला रहेगा तू कोई काम नहीं कर सकता देख भी अनमोल मैं हम तेन इस घर च नहीं रखना हूं तू ए दस दे भी आप अड होएगा कि मैं पंचायत करा लै जे आ गल बई फिर लियाओ मेरे पांच किले हो जाना मैं अड ना केड़े पांच किले वे केड़े पांच किले की गल करना मैं नशेड़ी जरूर हाँ भाई पर मैनू सारा पता मेरी मां मरन लग्या पांच किले मेरे ना करा के गई सी मेरी मां नू पता सी भी थोड़ा मियां बीबी का कदों पता मैनू खाली हाथ घरों कढ़ दिओ आ देख लो शरीक दा आखिर शरीक ही हुंदा गा मंग खड़े ना आपदा हिस्सा ओना तुसी मैनू दो रोटियां नहीं दे सकदे ते तुसी ऐ सोचदे हो भी मैं बंदा हिस्सा आपदा छड़ दूं इह तुसी भुल जाओ भी मैं आपदा हिस्सा तुहानू दे दूंगा ना दिओ रोटियां देख लिया अब थोड़ा भाई थोड़ा शरीक बनू तैयार बैठा हाँ देख लिया पर मैं ना हिस्सा नु देना नहीं चाहूंगा कुछ ना कुछ एदा हल कर एदा ता एक ही हल आ वी एदे ब्याह दा सन्नो गल पा दो ना की मतलब तेरा मतलब ता जी मेरा साफ आ वी एदा ब्याह कर दिने आ ना ए किते जावे ते ना जमीन है नाले तू पागल हो गया एनु कौन ती दूगा नशेड़ी नु ਇਹਨੂੰ ਕੋਈ ਧੀ ਵੀ ਦਊਗਾ ਤੇ ਫਿਰ ਉਹੀ ਧੀ ਆਪਾਂ ਨੂੰ ਇਹਦੇ ਲਈ ਜ਼ਮੀਨ ਦਊਗੀ ਉਹ ਵੀ ਆਪਦੇ ਹੱਥੀ ਆਏ ਕਿਵੇਂ ਹੋ ਸਕਦਾ ਨਾਲੇ ਮੈਨੂੰ ਗੱਲ ਤਾਂ ਦੱਸ ਵੀ ਤੇਰੇ ਦਿਮਾਗ 'ਚ ਚੱਲ ਕੀ ਰਿਹਾ ਹੈ ਉਹ ਵੀ ਦੱਸੂ ਮੈਂ ਤੁਹਾਨੂੰ ਪਰ ਤੁਸੀਂ ਇੱਕ ਗੱਲ ਦਾ ਧਿਆਨ ਰੱਖਿਓ ਵੀ ਹੁਣ ਆਪਾਂ ਇਹਨੂੰ ਕੁਝ ਨਹੀਂ ਕਹਿਣਾ ਲੈ ਤੂੰ ਵੀ ਕਮਾਲ ਕਰਦੀ ਐ ਇੱਕ ਪਾਸੇ ਤੁਹਾਨੂੰ ਵਿਆਹ ਦੀਆਂ ਗੱਲਾਂ ਕਰਦੀ ਐ ਇੱਕ ਪਾਸੇ ਕਹਿੰਦੀ ਕੁਝ ਕਹਿਣਾ ਨਹੀਂ ਉਹਨੂੰ ਓਹੋ ਤੁਸੀਂ ਮੇਰੀ ਗੱਲ ਸਮਝਦੇ ਨਹੀਂ ਹੈਗੇ ਨਾਲੇ ਜੋ ਮੈਂ ਕਹਿ ਰਹੀ ਆ ਨਾ ਇਸ 'ਚ ਆਪਣੇ ਦੋਨਾਂ ਦਾ ਫਾਇਦਾ ਤੂੰ ਜੋ ਕੁਛ ਮਰਜ਼ੀ ਕਰ ਲੈ ਪਰ ਮੈਂ ਇਹ ਜ਼ਮੀਨ ਨਾ ਇਹਨੂੰ ਕਿਸੇ ਵੀ ਕੀਮਤ ਤੇ ਨਹੀਂ ਦੇਣੀ ਤੁਸੀਂ ਬੇਫਿਕਰ ਹੋ ਤੇ ਮੇਰੇ ਤੇ ਯਕੀਨ ਰੱਖੋ ਆਪਣੇ ਇਸ ਕੋਈ ਨੁਕਸਾਨ ਨਹੀਂ ਹੋਣਾ ਚਲ ਠੀਕ ਹੈ ਫਿਰ ਵਿਸ਼ਾਲੀ ਕੀ ਕਰਦਾ ਸੀ ਮੋਲਾ ਉਹ ਨਹੀਂ ਬਾਬੇ ਮੈਂ ਫੋਨ ਜੇ ਚਲਾਈ ਜਾਂਦਾ ਸੀ ਦੱਸ ਮੈਂ ਤਾਂ ਤੈਨੂੰ ਐਂ ਕਹਿਣਾ ਸੀ ਵੀ ਮੈਂ ਵਿਆਹ ਨੂੰ ਹਾਂ ਕਰਵਾਤੀ ਆ ਆਪਦੇ ਮੰਮੀ ਡੈਡ ਤੋਂ ਪਰ ਤੂੰ ਇੰਨੀ ਗੱਲ ਦਾ ਧਿਆਨ ਰੱਖ ਵੀ ਹੁਣ ਤੂੰ ਸੁਧਰ ਜਾ ਆ ਛੱਡ ਦੇ ਪੁੱਠੇ ਕੰਮ ਆਪਦੇ ਭਾਬੀ ਮੈਨੂੰ ਕੀ ਹੋਇਆ ਤੂੰ ਤਾਂ ਐਵੇਂ ਲੱਗੀ ਰਹਿਨੀ ਆ ਨਾਲੇ ਮੈਨੂੰ ਐਂ ਦੱਸ ਹੁਣ ਮੈਂ ਸਾਰਾ ਦਿਨ ਥੋੜੀ ਨਸ਼ੇ ਕਰਦਾ ਰਹਿਣਾ ਤੂੰ ਇੱਕ ਵਾਰ ਸਿਮਰ ਨਾ ਮੇਰਾ ਵਿਆਹ ਤਾਂ ਕਰਵਾ ਮੈਂ ਤਾਂ ਉਹੀ ਸਾਰੇ ਨਸ਼ੇ ਛੱਡ ਦੂੰ ਉਹ ਸੋਹਣੀ ਜੋ ਐਨੀ ਆ ਬਸ ਠੀਕ ਆ ਫਿਰ ਹੁਣ ਆਪਦੀ ਗੱਲ ਤੇ ਰਹੀ ਮੁੱਕਰ ਨਾ ਜਾਈ ਕਿਤੇ ਵਿਆਹ ਤੋਂ ਬਾਅਦ ਨਹੀਂ ਭਾਬੀ ਮੈਂ ਨਹੀਂ ਮੁੱਕਰਦਾ ਤੂੰ ਉਹਨਾਂ ਨਾਲ ਸਾਰੀ ਗੱਲ ਕਰ ਲਈ ਕਿ ਨਾ ਹਾਂ ਮੈਂ ਸਾਰੀ ਗੱਲ ਕਰ ਲਈ ਉਹਦੀ ਫਿਕਰ ਨਾ ਤੂੰ ਕਰ ਮੇਰੀ ਗੱਲ ਸੁਣ ਭਾਬੀ ਆ ਬਾਈ ਵਾਲਾ ਮੈਨੂੰ ਬੋਲਦਾ ਹੁੰਦਾ ਤੂੰ ਐਂ ਕਰ ਪਹਿਲਾਂ ਬਾਈ ਨਾਲ ਗੱਲ ਕਰ ਲਾ ਫਿਰ ਮੇਰੇ ਕੋਲ ਆ ਜੀ ਮੇਰੀ ਤਾਂ ਹਾਂ ਹੀ ਆ ਕੋਈ ਨਾ ਤੇਰੇ ਬਾਈ ਨਾਲ ਮੈਂ ਗੱਲ ਕਰਕੇ ਆਪਦੇ ਘਰੇ ਗੱਲ ਕੀਤੀ ਆ ਬਸ ਤੂੰ ਆਪਦੇ ਹਾਲਾਤਾਂ ਸੁਧਾਰ ਲਾ ਤੇਰਾ ਬਾਈ ਕੁਛ ਨਹੀਂ ਕਹਿੰਦਾ ਤੈਨੂੰ ਉਹ ਨਹੀਂ ਭਾਬੀ ਮੈਂ ਕਿੱਥੇ ਨਸ਼ਾ ਕਰਦਾ ਆ ਮਾੜੀ ਮੋਟੀ ਦਾਰੂ ਦਾ ਪਪੀ ਲੈ ਲੈ ਯਾਰਾ ਦੋਸਤਾਂ ਦੇ ਬੈਠੇ ਹੋਰ ਮੈਂ ਕੀ ਖਾਣਾ
बस मैं ते तेरे फायदे लिए कहनी हां ताकि तेरा घर बस जाए। ओ कोई ना भाभी, तू मेरे वालों बेफिक्र रह, तुसी तैयारियां करो ब्याह दी। चल चंगा, मैं काम कर ला। बस कर ला भाभी। ले जेडी चीज कहंदे सी ओ होगी, सिमर नाल ब्याह हो जू, होर आपां नूं की चाहिदा। मैं चौड़ वाली करदा तां करके कहता तेनू। चल ठीक है अनमोल, अज तेरी ब्याह दी पहली रात आ, फिर कहेंगा वीर ते भाभी डिस्टर्ब करी गए, तुसी करो एंजॉय ते असी जाने। हां सही कहंदी है विशाली, असी चलने ते तुसी करो गल्ला। कोई गल नहीं भाई, पै जांदे। भाभी भी बाली चौड़ हथी है। हां जी दीदी, तो शुरू तो आदत आ मजाक करन दी। चल वधिया, इस बहाने जी लगया रहंदा घरे। चल अचार कपड़े ते लाके, मैं भी घंटा आराम कर दी हां। आ गए जी तुसी? हां विशाली मैं तो आ गया। जाए काम जेड़े जाना सी। हां हां नाले तू आ की कीता विशाली, तू तो कहंदी सी ब्याह तो बाद सारा कुछ अपना हो जू, पर मेनू तो सारा डर जा लगन लग गया जमीन दे हिस्से तो ते लोकां दे ताने तो छुटकारा चाहिदा कि नहीं चाहिदा? विशाली मेनू तो तेरी एक गल समझ नहीं आई, भी तू इन ब्याह कदू है? आपां नूं ब्याह तो थोड़ी मतलब है, आपां नूं तां जमीन दे हिस्से तो मतलब है। कई गल्लां एवें दीआं हुंदीआं ने जिहड़े बंदे नहीं समझ सकदे, तां मैं इही गल कहनी आ भी आपदे दिमाग ते बोझ ना पाओ इन्हां दा गल्लां दा, रैस्ट कर लो जाके। रैस्ट तां मैं कर लैणा विशाली, पर मैनूं तां इही टेंशन है कि ते अपनी बाजी ना उलटना पै जाए। तुसीं बेफिकर रहो, ऐसा कुछ नहीं हुंदा हैगा, मेरे ते यकीन रखो। तेरे ते यकीन है तां ही तां इहो कुछ कीता है। चल ठीक है, हुण तुसी रेस्ट कर लो जाके। चल ठीक है, तू भी आउंदा कर लग। हां ठीक, कोई बिना गल टेंशन ले जांदे आ। मेरा नाम भी विशाली आ, मेरे हत्थों कोई काम छोड़ दे ये हो सकदा गा? दे खड़ी हूं मैं हिस्सा। की गल सिमर, की सोची जानी है तू कि जी नहीं लगा तेरा इत्थे? नहीं नहीं इहो जी तो कोई गल नहीं हैगी, मैनूं लगदा है तां ही सोची जानी है तू कुछ। दारू नहीं पींदा, जे कोई होर नशा कीता होना मिंट च फड़ दू तेनू। भाभी देख, नशे बिना तो मेरा सरदा नहीं, एक अद्धी डोज तो मैं लाया करूंगा। तेन मैं थोड़ी कहनी तू नशे छड़ दे, मैं तेन ऐ कहनी हां भी तू बाहर ना कोई नशा करके आया कर, जो सोया ओदू बाद डफ लिया कर जेड़ा कुछ डफना। ओ कोई ना भाभी, तू टेंशन ना ले, ते मैं जावा हुण। चल भाग जा। दीदी ने इन्हां नाल इहो जी केड़ी गल करनी सी जो मेरे सामने नहीं कर सके? चल हुण इन्हां दी कोई आपसी गल। मैं भी जी सिमर, तू ऐ कर, सवेर दी तू भी थक गई होएगी, तू भी पै जा ते मैं भी पैना। दसा टोनी भी थोनू तो सिर्फ जमीन दे हिस्से तक मतलब आ, पर मेरी सिमर ना इन्नी ज्यादा दुश्मनी आ जो सत जन्म तक नहीं खत्म होंगी। थोड़े जमीन के लालच ने ना मेनू सिमर की जिंदगी खराब करता, एक होर राह दिखाता। पता नहीं विशाली की करती फिरती है,
ਇਹਨੇ ਆਪਣੇ ਨਾਲ ਜ਼ਮੀਨ ਤਾਂ ਕੀ ਕਰਾਉਣੀ ਸੀ, ਇੱਕ ਜ਼ਮੀਨ ਦੀ ਮਾਲਕਣ ਹੋਰ ਬਿਠਾਤੀ ਘਰੇ ਲਿਆ ਕੇ। ਉਹ ਟੋਨੀ ਜੋ ਤੁਸੀਂ ਸੋਚ ਰਹੇ ਨਾ ਇਹ ਕਦੇ ਨਹੀਂ ਹੋ ਸਕਦਾ, ਕਿਉਂਕਿ ਸਿਮਰ ਮੇਰੇ ਹੱਥਾਂ ਦਾ ਖਿਡੌਣਾ ਤੇ ਇਸ ਖਿਡੌਣੇ ਦੀ ਚਾਬੀ ਮੇਰੇ ਕੋਲ ਆ। ਤੇ ਰਹੀ ਗੱਲ ਜ਼ਮੀਨ ਦੀ, ਉਹ ਤਾਂ ਸਮਝੋ ਤੁਹਾਡੇ ਨਾਲ ਹੋ ਗਈ। ਜੇ ਇਹ ਗੱਲ ਆ ਨਾ ਵਿਸ਼ਾਲੀ, ਉਹਦੇ 5 ਕਿੱਲਿਆਂ ਚੋਂ 1 ਕਿੱਲਾ ਵੇਚ ਕੇ ਨਾ ਜੋ ਤੂੰ ਮੰਗੇਗੀ ਤੈਨੂੰ ਉਹੀ ਲਿਆ ਕੇ ਦਊ। ਬਸ ਠੀਕ ਹੈ ਫਿਰ, ਜੇ ਇਹ ਗੱਲ ਆ ਤਾਂ ਸਮਝੋ ਤੁਹਾਡੇ ਨਾਲ ਹੋ ਗਈ ਜ਼ਮੀਨ। ਚੱਲ ਠੀਕ ਹੈ ਫਿਰ ਵਿਸ਼ਾਲੀ। ਮਾੜੀ ਮੋਟੀ ਘਰ ਦੀ ਫਿਕਰ ਵੀ ਕਰ ਲਿਆ ਕਰੋ ਨਾ। ਹੋਰ ਕੌਣ ਕਰਦਾ ਫਿਕਰ ਘਰ ਦੀ? ਦੀਦੀ ਦੀਦੀ ਮੈਨੂੰ ਤਾਂ ਲੱਗਦਾ ਨਸ਼ੇ ਦੀ ਤੋੜ ਲੱਗੀ ਹੋਊਗੀ। ਜਾ ਕੇ ਸਾਂਭ ਆਪਦੀ ਦਰਾਣੀ ਨੂੰ, ਕਹਿੰਦੇ ਹੋਰ ਨਾ ਪੰਗਾ ਖੜਾ ਹੋ ਜੀ। ਮੇਰੇ ਗੱਲ ਤਾਂ ਨਾ ਸਿਆਪਾ ਪਾਤਾ ਤੁਸੀਂ ਇੱਕ। ਸਿਆਪਾ ਤਾਂ ਤੂੰ ਪਾਇਆ, ਉਹ ਤਾਂ ਕਹਿੰਦੀ ਛੇਤੀ ਇਹਦਾ ਰਿਸ਼ਤਾ ਕਰਾ ਦਿੰਦੇ ਆ। ਦੀਦੀ ਆ ਵੀ ਜਾ ਹੁਣ। ਕੀ ਹੋਇਆ ਸਿਮਰ, ਕਿਉਂ ਆਵਾਜ਼ਾਂ ਮਾਰਨ ਲੱਗੀ ਪਈ ਆ? ਦੀਦੀ ਦੇਖੋ ਤਾਂ ਸਹੀ, ਇਹਨਾਂ ਨੂੰ ਵੀ ਉਠਾ ਰਹੀ ਆ, 9 ਵਜੇ ਪਏ ਨੇ। ਇਹ ਕਹਿੰਦੇ ਮੇਰਾ ਸਿਰ ਦੁਖਦਾ। ਓਹੋ ਫਿਰ ਇਹ ਚ ਕਿੱਡੀ ਗੱਲ ਆ, ਸਿਰ ਉਹਦਾ ਤਾਂ ਦੁਖਦਾ, ਨੀਂਦ ਨੀ ਪੂਰੀ ਹੋਈ ਹੋਣੀ ਉਹਦੀ। ਭਾਬੀ ਮੇਰੀ ਸਿਰ ਦੁਖ ਦੀ ਦਵਾਈ ਲਿਆ ਕੇ ਦੇ। ਕੋਈ ਨਾ ਮੈਂ ਲਿਆ ਦਿੰਦੀ ਆ, ਨਾਲੇ ਮੈਨੂੰ ਪਤਾ ਵੀ ਕਿਹੜੀ ਦਵਾਈ ਨਾਲ ਤੇਰਾ ਸਿਰ ਦੁੱਖ ਨੂੰ ਹਟੂਗਾ। ਕੀ ਮਤਲਬ ਵੀ ਤੁਹਾਡਾ? ਉਹ ਸਿਮਰ ਇਹਦੇ ਪਹਿਲਾਂ ਵੀ ਬਹੁਤ ਵਾਰੀ ਸਿਰ ਦੁੱਖ ਹੈਗਾ, ਮੈਨੂੰ ਪਤਾ ਵੀ ਕਿਹੜੀ ਦਵਾਈ ਲੈਂਦਾ ਹੁੰਦਾ, ਉਹ ਮੇਰੇ ਕੋਲ ਪਈ ਆ। ਚਲੋ ਠੀਕ ਆ, ਤੁਸੀਂ ਲਿਆ ਦੋ। ਮੈਂ ਲਿਆਉਣੀ ਆ। ਚਲੋ ਠੀਕ ਆ ਅਨਮੋਲ, ਤੁਸੀਂ ਰੈਸਟ ਕਰੋ ਤੇ ਮੈਂ ਚਾਹ ਬਣਾ ਕੇ ਲੈ ਕੇ ਆਉਣੀ ਆ ਤੁਹਾਡੇ ਵਾਸਤੇ। ਓਏ ਖੜਾ ਹੋ, ਆ ਲੈ ਜਲਦੀ ਖਾਲਾ, ਉਹਨੂੰ ਪਤਾ ਲੱਗ ਗਿਆ ਨਾ ਵੀ ਸਿਆਪਾ ਖੜਾ ਕਰੇਗਾ ਗੱਲ ਨੂੰ। ਭਾਬੀ ਜੇ ਤੂੰ ਆ ਦਵਾਈ ਨਾ ਦਿੰਦੀ ਤਾਂ ਮੈਂ ਸੱਚੀ ਮਰ ਜਾਂਦਾ ਅੱਜ। ਵੀ ਉਹ ਤਾਂ ਠੀਕ ਆ, ਹੁਣ ਉਹ ਗਈ ਕਿੱਥੇ ਆ? ਅੱਛਾ ਜੀ ਬਣਾਉਣ ਗਈ ਆ ਮੈਂ ਲਵਾਰ। ਮੇਰੀ ਗੱਲ ਸੁਣ ਲਾ, ਜਦੋਂ ਤੈਨੂੰ ਦਵਾਈ ਚਾਹੀਦੀ ਹੁੰਦੀ ਆ ਨਾ ਮੈਨੂੰ ਦੱਸ ਦਿਆ ਕਰ, ਐਵੇਂ ਜੇ ਉਹਨੂੰ ਪਤਾ ਲੱਗ ਗਿਆ ਨਾਲ ਤਾਂ ਮੇਰੇ ਛੇਤਰ ਪਵਾਏਗਾ ਘਰੋਂ। ਉਹ ਲੈ ਭਰਜਾਈ, ਜੇ ਤੂੰ ਹੁਣ ਮੇਰਾ ਆਪ ਖਿਆਲ ਰੱਖੇਂਗੀ ਫਿਰ ਮੈਨੂੰ ਕੀ ਲੋੜ ਆ ਬਾਹਰ ਧੱਕੇ ਖਾਣ ਦੀ। ਤੇ ਰਹੀ ਗੱਲ ਭਾਬੀ ਸਿਮਰ ਦੀ, ਤੂੰ ਬੇਫਿਕਰ ਹੋ ਜਾ, ਉਹਨੂੰ ਕੁਛ ਨਹੀਂ ਪਤਾ ਲੱਗਦਾ। ਕੀ ਨਹੀਂ ਪਤਾ ਲੱਗਦਾ ਮੈਨੂੰ? ਸਿਮਰ ਤੂੰ ਓਹੋ ਤੁਸੀਂ ਵੀ ਨਾ ਕੀ ਗੱਲਾਂ ਲੈ ਕੇ ਬੈਠ ਗਏ, ਛੱਡੋ ਇਹਨਾਂ ਗੱਲਾਂ ਨੂੰ। ਨਾ ਤੂੰ ਮੈਨੂੰ ਇਸ ਗੱਲ ਦਾ ਜਵਾਬ ਦੇ ਵੀ ਤੂੰ ਰਸੋਈ ਚ ਕੀ ਕਰਨ ਗਈ ਸੀ, ਹਲੇ 2 ਦਿਨ ਤਾਂ ਤੇਰੇ ਵਿਆਹ ਨੂੰ ਨਹੀਂ ਹੋਏ, ਤੂੰ ਹੁਣੇ ਕੰਮ ਲੱਗ ਗਿਆ ਕੇ। ਜੇ ਤੁਹਾਨੂੰ ਪਤਾ ਤਾਂ ਹੈ ਉਹਨਾਂ ਦਾ ਸਿਰ ਕਿੰਨਾ ਦੁਖੀ ਜਾਂਦਾ ਸੀ, ਤਾਂ ਮੈਂ ਸੋਚਿਆ ਚਾਹ ਬਣਾ ਲਿਆਉਣੀ ਆ, ਉਹਦੇ ਨਾਲ ਸਿਰ ਠੀਕ ਹੋ ਜਾਊ। ਮੰਮੀ ਤਾਂ ਮੈਨੂੰ ਆਏ ਕਹਿੰਦੇ ਹੁੰਦੇ ਨੇ, ਤਾਂ ਕਰਕੇ ਮੈਂ ਚਾਹ ਬਣਾਉਣ ਚਲੀ ਗਈ ਸੀ। ਮੇਰਾ ਤਾਂ ਸਿਰ ਠੀਕ ਵੀ ਹੋ ਗਿਆ। ਨਾ ਕਿ ਮੈਂ ਸਿਰ ਠੀਕ ਹੋ ਗਿਆ, ਹੁਣ ਤਾਂ ਤੁਸੀਂ ਕਹਿੰਦੇ ਸੀਗੇ ਵੀ ਮੇਰੇ ਸਿਰ 'ਚ ਦਰਦ ਬਹੁਤ ਹੋ ਰਿਹਾ, ਹੁਣ ਇੱਕਦਮ ਠੀਕ ਹੋ ਗਿਆ, ਲਿਆ ਕੀ ਗੱਲ ਬਣੀ? ਉਹ ਜਿਹੜੀ ਦਵਾਈ ਮੈਨੂੰ ਭਰਜਾਈ ਨੇ ਦਿੱਤੀ ਹੈ ਨਾ, ਇਹਦੇ ਨਾਲ ਮਿੰਟ 'ਚ ਮੇਰਾ ਸਿਰ ਠੀਕ ਹੋ ਗਿਆ। ਨਾ ਇਹੋ ਜੀ ਕਿਹੜੀ ਦਵਾਈ ਹੈ ਦੀਦੀ ਜਿਹਦੇ ਨਾਲ ਮਿੰਟੋ ਮਿੰਟ ਸਿਰ ਦਰਦ ਠੀਕ ਹੋ ਗਿਆ? ਉਹ ਹੈਗੀ ਦਵਾਈ ਸੀ ਮੇਰਾ, ਉਹ ਦੂਜੇ ਕਮਰੇ 'ਚ ਪਈ ਆ। ਕੋਈ ਨਾ ਮੈਂ ਤੈਨੂੰ ਫੇਰ ਦਿਖਾਉਂਗਾ ਦਵਾਈ, ਤੂੰ ਐਂ ਕਰ ਇਹਨੂੰ ਰੈਸਟ ਕਰ ਲੈਂਦੇ, ਮੇਰੇ ਨਾਲ ਆ। ਨਸ਼ੇ ਦੀ ਤੋੜ ਲੱਗੀ ਹੋ। ਵੀਰ ਜੀ ਕੀ ਮਤਲਬ ਤੁਹਾਡਾ, ਆ ਕੀ ਬੋਲੀ ਜਾਂਦੇ ਤੁਸੀਂ? ਉਹ ਕੁਛ ਨੀ ਸਿਮਰ, ਤੇਰੇ ਵੀਰ ਜੀ ਵੀ ਨਾ ਕੁਛ ਵੀ ਬੋਲਦੇ ਰਹਿੰਦੇ ਆ, ਉਹ ਪਹਿਲਾਂ ਅਨਮੋਲ ਮਾੜੀ ਸੰਗਤ 'ਚ ਪੈ ਗਿਆ ਸੀ, ਤਾਂ ਕਰਕੇ ਇਹਨਾਂ ਨੂੰ ਆਈ ਲੱਗਦਾ ਰਹਿੰਦਾ ਵੀ ਉਹ ਕਿਤੇ ਦੁਬਾਰਾ ਨਸ਼ਾ 'ਚ ਪੈ ਗਿਆ ਹੋਵੇ। ਦੀਦੀ ਤੁਸੀਂ ਮੇਰੇ ਆਪਦੇ ਹੋ ਕੇ ਏਡੀ ਵੱਡੀ ਗੱਲ ਦਾ ਲੁਕੋ ਰੱਖਿਆ ਮੇਰੇ ਤੋਂ? ਲੈ ਲੁਕੋ ਤਾਂ ਮੈਂ ਤਾਂ ਰੱਖਦੀ ਹੁੰਦੀ ਸਿਮਰ, ਜੇ ਅਨਮੋਲ ਹੁਣ ਵੀ ਨਸ਼ੇ ਕਰਦਾ ਹੁੰਦਾ ਇਹਨੇ ਤਾਂ ਕਦੋਂ ਦੇ ਸਾਰੇ ਨਸ਼ੇ ਛੱਡਤੇ। ਨਾਲੇ ਮੈਂ ਪਾਗਲ, ਤੈਨੂੰ ਤਾਂ ਵਿਆਹ ਦੇ ਨਾਲ ਜਿਹਨੇ ਨਸ਼ੇ ਛੱਡਤੇ ਸੀ, ਨਹੀਂ ਮੈਂ ਆਪਦੀ ਭੈਣ ਨੂੰ ਕਿੱਥੇ ਡੋਬਦੀ ਸੀ? ਪਰ ਵੀਰ ਜੀ ਤਾਂ ਕੁਝ ਹੋਰ ਕਹੀ ਜਾਂਦੇ ਸੀ। ਉਹ ਤੇਰੇ ਵੀਰ ਜੀ ਤਾਂ ਐਂ ਬੋਲਦੇ ਰਹਿੰਦੇ ਨੇ ਕਿਉਂਕਿ ਉਹਦੀ ਫਿਕਰ ਕਰਦੇ ਆ, ਪਰ ਤੂੰ ਟੈਨਸ਼ਨ ਨਾ ਲਿਆ ਕਰ ਜਦੋਂ ਅਸੀਂ ਤੇਰੇ ਨਾਲ ਆ। ਜੀ ਹੁਣ ਤੁਸੀਂ ਚੁੱਪ ਕੇ ਬੈਠੇ ਹੋ, ਬੋਲੋ ਨਾ ਕੁਛ। ਹਾਂ ਸਿਮਰ ਸਹੀ ਕਹਿ ਰਹੀ ਹੈ ਵਿਸ਼ਾਲੀ, ਤੂੰ ਫਿਕਰ ਨਾ ਕਰਿਆ ਕਰ, ਹੁਣ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਅਨਮੋਲ ਦਾ ਖਿਆਲ ਰੱਖਣਾ। ਹਾਂ ਤੂੰ ਫਿਕਰ ਨਾ ਕਰ, ਅਸੀਂ ਤੇਰੇ ਨਾਲ ਆ,
ਤੇ ਜਾਂਦੀ ਹੋਈ ਨਾ ਫ੍ਰਿਜ ਤੇ ਐਡਕਸ ਪਈਆ ਉਹ ਲੈ ਜੀ ਜੇ ਹੁਣ ਉਹਨਾਂ ਨੂੰ ਮੋਹ ਦਾ ਸਿਰ ਦੁਖੇ ਨਾ ਤਾਂ ਉਹ ਲਾ ਗਈ ਠੀਕ ਹੈ ਜੀ ਮੈਂ ਚੱਲਦੀ ਨਾ ਥੋੜਾ ਮਾੜਾ ਮੋਟਾ ਦਿਮਾਗ ਹੈਗਾ ਕਿ ਨਹੀਂ ਬੋਲਣ ਲੱਗੀ ਕੁਛ ਤਾਂ ਦੇਖ ਲਿਆ ਕਰੋ ਉਹ ਮੈਨੂੰ ਕੀ ਪਤਾ ਸੀ ਤੇਰੇ ਨਾਲ ਆ ਜੂ ਉਹ ਮੈਂ ਤਾਂ ਇਹੀ ਤੂੰ ਇਕੱਲੀ ਐ ਮਾੜਾ ਮੋਟਾ ਨਾ ਆਪਦੀ ਜ਼ੁਬਾਨ ਤੇ ਕੰਟਰੋਲ ਰੱਖਿਆ ਕਰੋ पर मेरी सकी भैन मेनू क्यों धोखा दूगी मेनू ना हम अनमोल ते निगाह रखनी पैनी है ता ही मेनु असलियत दा पता चलू कि अनमोल सचमुच नशे करदा जो बदल गया भाभी ओ भाभी की होया अनमोल क्यों रोना पाया तुसी ओ सिमर मेरा सिर बड़ा दुखी जांदा भाभी नु बुला मैं दवाई लेनी है ले रोज दा हो गया दीदी दवाई दिंदी आ अनमोल का सिर मिनटा से ठीक हो जाता मैनू ना दाल च कुछ काला लगता ए तो पहला दीदी कोई अनमोल खिलाफ चाल चले मैनू ना दवाई का पता लगाना पैना कि अनमोल केड़ी दवाई लेंदा हुण तू केड़े सोचण डुब गई कुछ नहीं दीदी चल छड मैं तो तेनू ऐ कहंदी सी एदा ख्याल रखी इहनू थाई ना होण दीदी मैं ना ए कहंदी सी ਵੀ ਏਦਾਂ ਇਹਨਾਂ ਦੀ ਸਿਹਤ ਜ਼ਿਆਦਾ ਖਰਾਬ ਨਹੀਂ ਹੋ ਜਾਊਗੀ ਹੁਣ ਤਾਂ ਇਹਨਾਂ ਦਾ ਰੋਜ਼ ਹੀ ਸਿਰ ਦੁਖਣ ਲੱਗ ਜਾਂਦਾ ਆਪਾਂ ਨੂੰ ਕਿਸੇ ਚੰਗੇ ਡਾਕਟਰ ਨੂੰ ਦਿਖਾਉਣਾ ਪੈਣਾ ਇਹਨਾਂ ਨੂੰ ਉਹ ਕੋਈ ਨਾ ਸਿਮਰ ਮੈਂ ਕਰ ਦਿਆਂ ਟੋਨੀ ਨਾਲ ਗੱਲ ਫਿਰ ਲੱਭ ਜਾ ਫਿਰ ਵੀ ਹੱਲ ਠੀਕ ਆ ਟੈਨਸ਼ਨ ਨਾ ਲੈ ਤੂੰ ਮੈਨੂੰ ਇਹ ਕੁਛ ਕਰਨਾ ਪੈਣਾ ਮੈਨੂੰ ਜਲਦੀ ਤੋਂ ਜਲਦੀ ਨਾ ਡਾਕਟਰ ਕੋਲ ਜਾਣਾ ਹੀ ਪੈਣਾ ਤੇ ਇਹ ਕਿਹੜੀ ਦਵਾਈ ਖਾਂਦੇ ਆ ਨਾ ਮੈਨੂੰ ਪਤਾ ਲਗਾਉਣਾ ਪੈਣਾ ਦਾਲ 'ਚ ਤਾਂ ਕੁਛ ਕਾਲਾ ਹੀ ਆ ਇਸ ਤੋਂ ਪਹਿਲਾਂ ਸਿਮਰਨ ਨੂੰ ਮੋਹਨ ਨੂੰ ਕਿਸੇ ਡਾਕਟਰ ਕੋਲ ਲੈ ਕੇ ਜਾਵੇ ਮੈਨੂੰ ਛੇਤੀ ਛੇਤੀ ਆਪਦਾ ਕੰਮ ਕਰਨਾ ਹੀ ਪਊਗਾ ਭਾਬੀ ਓ ਭਾਬੀ ਭਾਬੀ ਮੈਨੂੰ ਮੇਰੀ ਦਵਾਈ ਦੇ ਫਟਾਫਟ ਜੇ ਤੈਨੂੰ ਅੱਜ ਦਵਾਈ ਚਾਹੀਦੀ ਨਾ ਤਾਂ ਪਹਿਲਾਂ ਆ ਕਾਗਜ਼ਾਂ ਤੇ ਸਾਈਨ ਕਰਨੇ ਪੈਣਗੇ ਭਾਬੀ ਮੈਥੋਂ ਜਿਹੜੇ ਮਰਜ਼ੀ ਕਾਗਜ਼ਾਂ ਸਾਈਨ ਕਰਾ ਲਾ ਪਰ ਮੇਰੀ ਮੈਨੂੰ ਦਵਾਈ ਦੇ ਦੇ ਲੈ ਆ ਸਾਈਨ ਹੋਰ ਵੀ ਕਰਨੇ ਨਾ ਪੀਲ ਦੇ ਹਾਂ ਹਾਂ ਸਾਰੇ ਪੇਪਰ ਤੇ ਕਰ ਦੇ ਆ ਚੱਕ ਭਾਬੀ ਤੇ ਮੈਨੂੰ ਮੇਰੀ ਦਵਾਈ ਦੇ ਦੇ ਹੁਣ ਮੇਰੇ ਵੱਲੋਂ ਹੁਣ ਤੂੰ ਚਾਹੇ ਮਰ ਤੇ ਚਾਹੇ ਜਿਉ ਮੈਨੂੰ ਕੋਈ ਫਰਕ ਨਹੀਂ ਪੈਂਦਾ ਮੈਨੂੰ ਲੱਗਦਾ ਦੀਦੀ ਅਨਮੋਲ ਨੂੰ ਦਵਾਈ ਦੇਣ ਗਈ ਆ ਮੈਨੂੰ ਵੀ ਨਾ ਪਿੱਛੇ ਦੇਖਣਾ ਪੈਣਾ ਜਾ ਕੇ ਵੀ ਇਹੋ ਜਿਹੀ ਕਿਹੜੀ ਦਵਾਈ ਆ ਜਿਹਦੇ ਨਾਲ ਅਨਮੋਲ ਦਾ ਸਿਰ ਮਿੰਟਾਂ 'ਚ ਠੀਕ ਹੋ ਜਾਂਦਾ ਜਾ ਕੇ ਤਾਂ ਦੇਖਾਂ ਕਿੱਥੇ ਰੱਖੀਆਂ ਹੋਣੀਆਂ ਜੀ ਨੇ ਗੋਲੀਆਂ ਪਿਛਲੇ 2 ਮਹੀਨਿਆਂ ਤੋਂ ਮੇਰੀਆਂ ਹੀ ਅੱਖਾਂ ਸਾਹਮਣੇ ਦੀਦੀ ਅਨਮੋਲ ਨੂੰ ਨਸ਼ੇ ਵਾਲੀਆਂ ਗੋਲੀਆਂ ਦੇ ਰਹੀ ਸੀ ਮੈਂ ਉਹਦੇ ਤੇ ਇੰਨਾ ਯਕੀਨ ਕੀਤਾ ਦੀਦੀ ਨੇ ਮੇਰੇ ਭਰੋਸਾ ਤੋੜਿਆ ਮੇਰੀ ਭੈਣ ਨੇ ਤੇ ਇੱਕ ਡੈਣ ਆ ਪਰ ਇਹਦੇ ਪਿੱਛੇ ਰਾਸ ਕੀ ਆ
दीदी क्यों नशे वाली गोलियां क्यों अनमोल दे रही है? मैनू पता करना ही पैना, तो मैं हूं ही पूछ गई। भाभी आ की कही जानी तू, मरे चाहे जीवे। आ की है दीदी? चल जी हुण तेनू सच पता लग ही गया, फिर तेरा आ पुछण दा मतलब नहीं बनता भी आ की आ। तुसी अपनी दियोर नाल आ कुछ करदे रहे ते अपनी दियोर नू मौत वल धक्कदे रहे। सिमर मैनू बचा ला यार, मैनू दवाई दे दे। जी कुछ नहीं होंदा तुहानू, तुसी बेफिक्र रहो, मैं तुहाडे नाल आ। नहीं सिमर मैं मर जूंगा, जिथे भरजाई ने कहा सी मैं तां उत्थे साइन भी करते, हुण इहनू कह दे भी मैनू दवाई दे दूगी। की कहा, किथे साइन कीते आ तुसी? ना दीदी तुसी नशे दे लालच दे विच किथे साइन करवाए इहनां तों? गल इह आ भी जिन्ना भी इस घर च अनमोल दा हिस्सा सी ना, अज तों साडा हो गया। इस तों पहलां मैं तुहानू घरों कढ़ा तां तुसी दोने निकलो इत्थों। वेख लिया अनमोल, ਤੁਹਾਡੀ ਇਸ ਨਸ਼ੇ ਦੀ ਲੱਤ ਨੇ ਨਾ ਤੁਹਾਡੇ ਕੋਲ ਕੱਖ ਨਹੀਂ ਛੱਡਿਆ। ਸਿਮਰ ਮੈਨੂੰ ਮਾਫ ਕਰ ਦੇ ਯਾਰ, ਮੈਂ ਤੇਰਾ ਵੀ ਗੁਨਾਹਗਾਰ ਬਣ ਗਿਆ, ਮੈਂ ਆਪਦੇ ਨਾਲ ਨਾਲ ਨਾ ਤੇਰੀ ਵੀ ਜੂਨ ਬਰਾਨ ਕਰਤੀ। ਉਹ ਹੁਣ ਇੱਥੇ ਖੜਾ ਬਕਵਾਸ ਕਰੀ ਜਾਏਗਾ ਕਿ ਨਿਕਲੇਗਾ ਇੱਥੋਂ। ਅਸੀਂ ਨਿਕਲਾਂਗੇ ਜ਼ਰੂਰ, ਪਰ ਇਸ ਤੋਂ ਪਹਿਲਾਂ ਨਾ ਮੈਨੂੰ ਉਹ ਕਾਗਜ਼ ਦਿਖਾਓ ਜਿਹਦੇ ਤੇ ਸਾਈਨ ਕੀਤੀ ਹੈ ਅਨਮੋਲ ਨੇ। ਨਹੀਂ ਇਸ ਘਰ ਦੇ ਕਾਗਜ਼ ਦੇਖ ਕੇ ਤੂੰ ਕੀ ਕਰੇਂਗੀ? ਮੈਂ ਨਾ ਇਹ ਦੇਖਣਾ ਚਾਹੁੰਦੀ ਹਾਂ ਵੀ ਤੁਸੀਂ ਅਨਮੋਲ ਤੋਂ ਧੱਕੇ ਨਾਲ ਕੀ ਖੋਇਆ ਆ। क्योंकि जो तुसी दोवां ने चाल चली ना रब ने भी तुहाडा साथ नहीं दिता। शाबाश है सिमर, वधिया कीता, नहीं तां इन्हां ने मेरी जमीन दब लेनी सी। चुप करो नशेड़िया। माफ करना वीर जी, जो तुसी ना सारा हिस्सा खोण लई चाल चली सी ना उहदे च तां तुसी फेल हो गए, पर तुसी दोवें मेरी इह गल याद रखियो अनमोल नाल हमेशा मैं खड़ी हाँ। ते दीदी तुसी मैनू ना तुहाडे तों इह उम्मीद तां है ही नहीं सी, मैनू नहीं पता अनमोल नाल तुहाडा की रौला सी, पर तुसी मैनू जान बुझ के इस नरक च धकेलिया। मैं कदे सोच भी नहीं सकदी सी, तुहानू तां पता ही सी ना वी अनमोल पहलां तों ही नशेड़ी आ। जे तू सच सुन रही है ना तां सुन फिर, तेनू याद आ टोनी तो पहला मैनू एक रिश्ता आया सी ते जिन्होंने मैनू ना पसंद करके तेनू पसंद कर लिया सी, बस उस गल दी नफरत ना मैनू हजे तक आ। नफरत तो तुसी मेरे नाल तां करदे जे मेरा उहदे नाल ब्याह होया हुंदा, मैं तां उहनू उसे टाइम जवाब देता सी ना भी जेड़ा मेरी भैन नू ठोकर मारदा मैं उहदे नाल ब्याह ही क्यों करावां, पर तुसी इह सब करोगे मैनू उम्मीद नहीं सी। उह जो मर्जी होवे पर तेनू तेरे किते दी सजा देनी तां बनदी सी। मेरे किते दी सजा तां तुसी मैनू दे दित्ती, पर अनमोल दा की कसूर सी? तुसी दोवां ने अनमोल नाल इह सब क्यों कीता? वीरे इह तां बेगानी सी, अनमोल तां तुहाडा अपना ही भरा सी, तुसी इक्को मारे जाए सी, तुहानू तां अनमोल बारे सोचना चाहीदा सी कि मैं की करदा पिया। तुसी जान बुझ के ना जमीन दे लालच विच उहनू मौत वल धकेलिया, पर दीदी तुसी भी ना नाल रल गए, मैं कदे सोचिया नहीं सी। जे तुहानू जमीन ही चाहीदी सी तुसी मैनूं प्यार नाल मंग लैंदे, मैं खुशी खुशी दे देनी सी, पर मैनूं ना सच्ची उम्मीद नहीं सी। बस कर सिमर, मैं तां पहली बहुत शर्मिंदा है, मैनूं होर इह गल कह के शर्मिंदा ना कर। नाले मास तों बाद ना तेरे नाल वादा करदा कि अनमोल दा नशा छड़ाउण च मैं तेरा साथ दऊंगा। मैं तां इहदियां गल्लां चा के इह सब कुछ करदा रहा, ਮੈਨੂੰ ਮਾਫ ਕਰ ਦੇ ਸਿਮਰ। ਅਨਮੋਲ ਤੁਸੀਂ ਡਰੋ ਨਾ, ਮੈਂ ਤੁਹਾਡੇ ਨਾਲ ਆ, ਜਲਦੀ ਠੀਕ ਹੋ ਜਾਓਗੇ ਤੁਸੀਂ। ਹਾਂ ਅਨਮੋਲ, ਮੈਂ ਇਹ ਸਾਰਾ ਕੁਝ ਦੇਖ ਕੇ ਆ ਸਾਰੇ ਕਾਗਜ਼ ਆਪਦੇ ਹੱਥੀ ਪਾੜਤੇ, ਨਾਲੇ ਤੂੰ ਮੇਰੇ ਤੇ ਯਕੀਨ ਰੱਖ ਮੈਂ ਤੇਰੇ ਨਾਲ ਕਦੇ ਧੋਖਾ ਨਹੀਂ ਕਰਦਾ। ਵੇਖਿਆ ਦੀਦੀ, ਚਲਾਕ ਬੰਦੇ ਦੀਆਂ ਨਾ ਚਲਾਕੀਆਂ ਹੀ ਹੁੰਦੀਆਂ ਉਹਦੇ ਨਾਲ, ਆਪ ਤਾਂ ਇਕੱਲੇ ਹੀ ਰਹਿ ਜਾਂਦਾ ਸਾਰੀ ਜ਼ਿੰਦਗੀ। ਸਹੀ ਕਿਹਾ ਸਿਮਰ ਤੂੰ, ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਉਹ ਗਲਤੀ ਦੀ ਸਜ਼ਾ ਦਿੰਦੀ ਰਹੀ ਜਿਹੜੀ ਕਿ ਤੂੰ ਕਦੇ ਕੀਤੀ ਨਹੀਂ ਸੀ, ਮੈਨੂੰ ਮਾਫ ਕਰ ਦੇ ਮੇਰੇ ਭੈਣੇ। ਚਲੋ ਕੋਈ ਨਾ, ਤੁਸੀਂ ਮਾਫੀ ਨਾ ਮੰਗੋ, ਬਸ ਤੁਸੀਂ ਮੇਰੇ ਨਾਲ ਇਹ ਵਾਅਦਾ ਕਰੋ ਕਿ ਅਨਮੋਲ ਨੂੰ ਸਿੱਧੇ ਰਾਹ ਚ ਪਾਉਣ ਲਈ ਮੇਰਾ ਸਾਥ ਦਓਗੇ। ਹਾਂ ਸਿਮਰ, ਅੱਜ ਤੋਂ ਬਾਅਦ ਅਨਮੋਲ ਕੋਈ ਨਸ਼ਾ ਨਹੀਂ ਕਰਦਾ, ਅਸੀਂ ਤੇਰੇ ਨਾਲ ਵਾਅਦਾ ਕਰਦੇ ਹਾਂ।